ਦੇ ਦੋ ਦਾ ਵਿਆਹ ਹੋਏ ਤਾਂ ਕੀ ਬਣਨਗੇ? ਇੱਕ ਦਾ ਤੇ ਦੋ ਦਾ ਵਿਆਹ, ਆਹੋ ਤਿੰਨ ਬਣਨਗੇ। ਨਹੀਂ ਆਇਆ। ਅਸਲਾਮ ਵਾਲੇਕੁਮ, ਕੈਸੇ ਹੈਂ ਸਾਰੇ? ਉਮੀਦ ਕਰਨਾ ਸਾਰੇ ਠੀਕ ਹੋਣਗੇ। ਅੱਜ ਦਾ ਵਲੋਗ ਕਰਨੇ ਸ਼ੁਰੂ। ਵਲੋਗ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਵੀਡੀਓ ਫਿਰ ਪੂਰੀ ਵੇਖਿਓ ਅਤੇ ਫਿਰ ਮਿਲਣੇ ਤੁਹਾਨੂੰ ਵਲੋਗ ਦੇ ਵਿੱਚ। ਦਾਦੇ ਦੋ ਦਾ ਵਿਆਹ ਹੋਏ ਤਾਂ ਕੀ ਬਣਨਗੇ? ਇੱਕ ਦਾ ਤੇ ਦੋ ਦਾ ਵਿਆਹ, ਆਹੋ ਤਿੰਨ ਬਣਨਗੇ। ਨਹੀਂ ਆਇਆ ਬੱਬੂ ਨੂੰ ਸਵਾਲ, ਨਹੀਂ ਆਇਆ ਬੱਬੂ ਫਿਰ ਸੋਚ ਲਾ ਯਾਰ। ਹਸਨ ਨੇ ਆ ਗਿਆ, ਮੈਨੂੰ ਸਹੀ ਜਵਾਬ ਦਿੱਤਾ ਸੀ। ਅਤੇ ਬਾਬੂ ਤੂੰ ਹਲੇ ਉਧਰ ਕਿੰਨੀ ਅੱਗੇ ਹੈ, ਉਮਰ 'ਚ ਵੀ ਵੱਡਾ ਹੈ ਅਤੇ ਕਲਾਸਾਂ 'ਚ ਵੀ ਤੂੰ ਅੱਗੇ ਹੈ, ਫਿਰ ਸੋਚ ਲੱਗ ਪਾ ਰਹੀ। ਇੱਕ ਦਾ ਤੇ ਦੋ ਦਾ ਵਿਆਹ ਕੀ ਬਣਨਗੇ? ਇੱਕ ਦਾ ਤੇ ਦੋ ਦਾ ਚਾਰ। ਨਹੀਂ ਆਇਆ ਬਾਬੂ, ਕਿਉਂ ਤਾਂ ਸਵਾਲ ਆਇਆ ਯਾਰ, ਉਹਨਾਂ ਦੱਸਿਆ ਕੀ ਬਣਨਗੇ? ਇੱਕ ਦਾ ਤੇ ਦੋ ਦਾ ਵਿਆਹ ਹੋਏਗਾ ਅਤੇ ਦੁਲਹਨ ਅਤੇ ਦੁੱਲਾ ਬਣਨਗੇ। ਹਾਂ ਬੱਬੂ ਨਹੀਂ ਨਾ ਆਇਆ ਫਿਰ। ਅੱਜ ਬੱਬੂ ਆ ਅਤੇ ਬੱਬੂ ਕੋਲ ਪੁੱਛਿਆ ਮੈਂ ਤੈਨੂੰ ਕਿਤੇ ਸ਼ੌਕ ਆ, ਬੱਬੂ ਨੂੰ ਕਿਹਾ ਪਬਜੀ ਦਾ। ਬੱਬੂ ਨੂੰ ਹੁਣ ਪੁੱਛਣਾ ਕਿ ਬੱਬੂ ਨੂੰ ਪਬਜੀ ਦਾ ਸ਼ੌਕ ਕਿਉਂ ਪਿਆ ਸੀ, ਕਿੱਥੋਂ ਪਿਆ ਸੀ, ਕਿਉਂ ਸ਼ੌਕ ਹੈ ਬੱਬੂ ਦੱਸ ਯਾਰ। ਬੋਲ, ਤੈਨੂੰ ਕਿੰਨੇ ਸ਼ੌਕ ਪਾਇਆ ਸੀ ਪਬਜੀ ਦਾ? ਕਿਹਦੇ ਵੇਖ ਕੇ ਤੈਨੂੰ ਮਤਲਬ ਸ਼ੌਕ ਪਿਆ ਸੀ? ਫਿਰ ਵੀ ਸਹੀ ਦੱਸ ਯਾਰ, ਮੈਂ ਨਹੀਂ ਬਣਦਾ ਕਿਸੇ ਬੰਦਾ ਵੇਖੇ ਗੇਮ ਖੇਡਦਿਆਂ ਗੱਲਾਂ ਸੁਣਦਿਆਂ ਅਤੇ ਫਿਰ ਸ਼ੌਕ ਪੈਂਦਾ ਕੋਈ ਵੀ ਕੋਈ ਵੀ ਚੀਜ਼ ਹੈ। ਤੈਨੂੰ ਫਿਰ ਕਿਉਂ ਸ਼ੌਕ ਪਿਆ ਸੀ? ਬਸ ਨਹੀਂ, ਫਿਰ ਵੀ ਕੀ ਵਜ੍ਹਾ, ਕਿਸ ਵਜ੍ਹਾ ਸ਼ੌਕ ਪਿਆ ਸੀ? ਉਹ ਪਬਜੀ ਉਸ ਨਾਲ ਬਥੇਰੀਆਂ ਗੇਮਾਂ ਹੁੰਦੀਆਂ ਨੇ, ਉਹਨਾਂ ਸ਼ੌਕ ਨਹੀਂ ਪਿਆ। ਫਿਰ ਹੁਣ ਕਿੰਨੀ ਕੁ ਵਾਰੀ ਖੇਡਣਾ? ਹੁਣ ਮੈਂ ਐਤਵਾਰ ਦੇ ਤੋਂ। ਕਿਉਂ, ਵਿੱਚ ਕਿਉਂ ਨਹੀਂ ਖੇਡਦਾ? ਵਿੱਚ ਮੈਲ ਹੈ ਨਹੀਂ। ਕਿਉਂ, ਬਸ ਮੈਲ ਕਿੱਥੇ ਹੈ? ਮੈਲ ਕਹਿੰਦੇ ਨਾ ਫੜੇ ਤਾਂ ਬੱਚੇ ਖਰਾਬ ਹੋ ਜਾਂਦੇ ਨੇ। ਅਤੇ ਤੂੰ ਤਾਂ ਗੇਮ ਖੇਡਣਾ ਹੁੰਦਾ, ਤੂੰ ਤਾਂ ਖਰਾਬ ਹੋ ਗਿਆ ਹੁਣ। ਖਰਾਬ ਨਹੀਂ ਹੋ ਗਿਆ, ਹਾਂ ਪੜ੍ਹਨਾ ਮੈਂ ਹੁਣ ਪੜ੍ਹਦੀ ਛੱਡ ਰਹੀ ਹੈ। ਓਏ ਬੱਬੂ ਤਾਂ ਸਹੀ ਜੈਂਟਲਮੈਨ ਆ ਬਾਈ, ਬੱਬੂ ਤਾਂ ਸਹੀ ਗੱਲਾਂ ਕਰਦਾ ਆ। ਅਤੇ ਬੱਬੂ ਦਾ ਐਨੀ ਇੰਟਰਵਿਊ ਲੈਣਾ ਸੀ, ਤੂੰ ਲੈ ਲਿਆ ਤਾਂ ਹੁਣ ਫਿਰ ਤੁਹਾਨੂੰ ਇੰਟਰਵਿਊ ਵੀਡੀਓ ਮਿਲੇਗੀ ਯੂਟਿਊਬ 'ਤੇ। ਲੈ ਬੱਬੂ, ਮੇਰੇ ਕੋਲ ਬੈਠੇ ਦਾ ਹਸਨ, ਹਸਨ ਕੋਲ ਇੱਕ ਲਫ਼ਜ਼ ਪੁੱਛਣੇ ਆ, ਲਫ਼ਜ਼ ਨਹੀਂ ਹਸਨ ਕੋਲ ਕੋਈ ਸਵਾਲ ਪੁੱਛਣੇ ਆ। ਹਸਨ, ਲੇਲੀ ਨੂੰ ਉਰਦੂ 'ਚ ਕੀ ਆਖੀਦਾ? ਰਿਜ਼ਲਟ ਮੂੰਹ ਕਰ, ਹੈ ਚੱਲ ਦੱਸ ਸਿੱਧੀ ਤਰ੍ਹਾਂ ਦੱਸ, ਮੇਰੀ ਗੱਲ ਸੁਣ, ਇੱਕ ਹੋਰ ਗੱਲ ਕਰ, ਸਤਾਨ ਮੂੰਹ ਕਰ, ਹੋਰ ਸਵਾਲ ਇੱਕ, ਮੇਰੇ ਵੱਲ ਤਾਂ ਮੂੰਹ ਘਰ ਹੁਣ ਜਾਂ ਫਿਰ ਅੱਜ ਤੱਕ ਕਰੀਦਾ। ਚਲ ਇੱਕ ਹੋਰ ਸਵਾਲ ਦੱਸ, ਤੈਨੂੰ ਗਿਣਤੀ ਆਉਂਦੀ ਨਾ ਇੱਕ ਦੋ, ਉਹ ਤੋਂ ਸਵਾਲ ਤੈਨੂੰ ਆਉਂਦਾ ਹੀ ਹੁਣ ਇੱਕ ਦੋ ਦਾ। ਇੱਕ ਦਾ ਅਤੇ ਦੋ ਦਾ ਵਿਆਹ ਹੋ ਜੇ ਤਾਂ ਕੀ ਬਣਨਗੇ? ਸਹੀ ਦਾ ਸਹੀ ਹੋ ਗਿਆ ਹਸਨ ਨੇ, ਹਸਨ ਨੇ ਬਿਲਕੁਲ ਸਹੀ ਜਵਾਬ ਦਿੱਤਾ ਜੀ, ਦੁਲਹਨ ਅਤੇ ਦੁਲਾ। ਇਹ ਸਵਾਲ ਕਿ ਹੋਰ ਕੋਲ ਵੀ ਪੁੱਛਾਂਗੇ ਫਿਰ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਫਿਰ ਚੈੱਕ ਕਰਾਂਗੇ ਕਿਹਨੂੰ ਦਾ ਸਵਾਲ ਸਹੀ ਆਉਂਦਾ। ਹਸਨ ਨੇ ਵੈਸੇ ਦੱਸ ਛੱਡਿਆ ਸਵਾਲ, ਸਹੀ ਜਵਾਬ ਦੱਸ ਛੱਡਿਆ ਹਸਨ ਨੇ। ਲਓ ਜੀ, ਮੈਂ ਵਾਹਵਾ ਦਿਨਾਂ ਬਾਅਦ ਫਿਰ ਹਾਜ਼ਰ ਹੋ ਗਿਆ ਸਫਿਆਨ ਦੇ ਕੋਲ। ਸਫਿਆਨ ਕੋਲ ਇੱਕ ਸਵਾਲ ਪੁੱਛਣਾ ਅੱਜ, ਫਿਰ ਪੁੱਛਣਾ ਵਿਆਹ ਦੇ ਬਾਰੇ। ਓਏ ਰਧਿਆ, ਤੇਰੇ ਕੋਲ ਪੁੱਛਾ ਜੀ ਆ, ਤੂੰ ਸਾਹਮਣੇ ਆ, ਚੱਲ ਯਾਰ ਸਫਿਆਨ, ਤੂੰ ਮੈਨੂੰ ਮੋਟਾ ਮੋਟਾ ਸਵਾਲ ਦਾ ਜਵਾਬ ਦੇ ਦੇਣਾ। ਇੱਕ ਦਾ ਅਤੇ ਦੋ ਦਾ ਵਿਆਹ ਹੋਏਗਾ ਤੇ ਕੀ ਕੀ ਬਣੇਗਾ? ਇੱਕ ਦਾ ਅਤੇ ਦੋ ਦਾ ਵਿਆਹ ਹੋਏਗਾ ਤੇ ਕੀ ਬਣਨਗੇ, ਕੀ ਬਣੇਗਾ? ਸੋਚ ਸੋਚ, ਨਵਾਂ ਸਵਾਲ ਦਾ ਅੱਜ ਦਾ ਨਵਾਂ ਸਵਾਲ ਹੈ, ਬੋਲ ਚੜੀ ਯਾਰ ਕੁਛ ਤੇ ਬੋਲ ਚੜ। ਲੋ ਜੀ ਸਫਿਆਨ ਮਾਲ ਲੈ ਗਿਆ ਨਵਾਂ, ਕਿ ਮੈਂ ਆਇਆ ਹਾਂ ਦੁਕਾਨ ਬੰਦ ਸੀ, ਹੁਣ ਚੀਜ਼ਾਂ ਲੈ ਗਿਆ ਨਵੀਆਂ, ਅਤੇ ਮੈਂ ਵੀ ਕੱਲ੍ਹ ਕਰਾਉਣਾ ਖੱਤ, ਕਿਉਂਕਿ ਮੈਨੂੰ ਵੀ ਵਾਹਵਾ ਦਿਨ ਹੋ ਗਏ ਨੇ, ਕੱਲ੍ਹ ਅਸੀਂ ਵੀ ਖੱਤ ਕਰਾਂਗੇ, ਨਾਲੇ ਥੋੜ੍ਹੇ ਬਹੁਤ ਮੈਂ ਆਪਣਾ ਵਾਲ ਸੱਟ ਮੱਟ ਕਰਾਵਾਂ। ਸਫਿਆਨ ਫਿਰ ਤੇਰ ਜਵਾਬ ਯਾਰ, ਇੱਥੇ ਕਿੰਨੇ ਦਿਨ ਬਾਅਦ ਦੁਕਾਨ 'ਤੇ ਮੈਂ ਆਇਆ?
ਕੁਛ ਤੇ ਕਹਿ ਹੜ ਤਨਵਾਦੇ ਨੀ ਜਵਾਬ ਤਨਵਾਦਾ ਬਾਬੂ ਤੂੰ ਗਿਆ ਹੋ ਗਿਆ ਹੁਣ ਹੈ ਔਰ ਯੇ ਚੌਕਾ ਹੋ ਸਕਦਾ ਥਾ ਪਰ ਨਹੀਂ ਹੋਇਆ ਆਊਟ ਹੋ ਗਿਆ ਸੱਚੀ ਮੁੱਚੀ ਬੱਲਾ ਵੱਜ ਗਿਆ ਉਮਰ ਦੇਖ ਤੇ ਉਮਰ ਕਿਤੇ ਜੋ ਕੇ ਮਾਰਦਾ ਓਏ ਲੱਗ ਜਾਂਦਾ ਉਮਰ ਦੋ ਜੋ ਕੇ ਮਾਰਨੇ ਨੇ ਬਾਜੋ ਨੂੰ ਦੋ ਜੋ ਕੇ ਓਏ ਹੋਏ ਤੂੰ ਕਰਾਣੀ ਪਰ ਤੇਜ ਪਿਆ ਕਰਾਣੀ ਪਰ ਤੇਜ ਪਿਆ ਤੇਜ ਹੀ ਆ ਸ਼ਾਟ ਮਾਰੀ ਸੀ ਚਾਰ ਬਾਲੋ ਮੈਂ ਇੱਕ ਬਾਲ ਵੀ ਬੱਲੇ ਕੋਲ ਨਹੀਂ ਲੱਗ ਸਕੀ ਚਾਰ ਬਾਲਾਂ ਖੇਲੇ ਇੱਕ ਬਾਲ ਟੱਚ ਨਹੀਂ ਹੋਈ ਯਾਰ ਔਰ ਯੇ ਚਾਰ ਹੋ ਸਕਤੇ ਥੇ ਅਗਰ ਇਹ ਕਾਂਚੋ ਕਾ ਹੋਤੀ ਤੋ ਛਕਾ ਹੋਣਾ ਤਾਂ ਫਿਰ ਯਾਰ ਬੱਬੂ ਦੀ ਵਾਰੀ ਸੀ ਯਾਰ ਯਾਰ ਵਾਰੀ ਤੇ ਬੱਬੂ ਦੀ ਸੀ ਯਾਰ ਜੇ ਬੱਬੂ ਨੇ ਚੌਕਾ ਮਾਰੀ ਮਾਰੇ ਵਾਰੀ ਫੇਰ ਪਹਿਲਾਂ ਆਈ